गुड मॉर्निंग गाइस, किवें हो तुसीं सारे? ते वेलकम बैक टू माई चैनल जे एस ठाकुर ब्लॉग्स। ते आई होप तुसीं सारे वधिया होवोगे। ते काफ़ी टाइम बाद ब्लॉग कंटिन्यू कर रहे हैं। ते फिलहाल टाइम हो रहा है सवेर दे 7 बज रहे हैं। ते मौसम देखो किन्ने कहर दा होया पिया, पूरे क्लाउडी मौसम ते रात दा कुछ इदां दा ही है। ते फिलहाल जो मेरे ब्लॉग है काफ़ी लेट आ रहे, उहदा भी कुछ रीज़न हैगा है, तुहानूं मैं आने वाले ब्लॉगों में दसांगा। बट जो ब्लॉग है वो सारे शायद मैं थोड़े लेट मतलब अपलोड करा करांगा, जिदा संडे टू संडे एक अद्धा ब्लॉग आ जाए करेगा। तो बिच बिच जो ब्लॉग्स है वो परी मतलब परी बनाई करेगी, तो तुसीं उहदे भी ब्लॉग देख सकते हो। तो जिन्होंने चैनल सबसक्राइब नहीं किया वो कर लैन। तो फिलहाल अज आप जा रहे हैं घूमन फिरन, तो मम्मी हुणे भी है, तो तुहानूं पूरा ब्लॉग देखो तो इंजॉय करो। जी फाइनली आप लोकेशन पर पहुँच गए हैं जलंधर। तो देख सकते हो परी हुणे निकल गए। तो आप अज आए हुए हैं देवी तलाब टैंपल। परी हुणे कह रहे थे घूमन जाना, तो मैं चलो अज इन्होंने घुमा लिया, तो तुहानूं भी थोड़ा घुमा लिया। काफ़ी टाइम का ब्लॉग भी नहीं कोई लिया, रस्ता है इधरों चलन लगे। इतों के नाल नाल जो मतलब शॉप्स वगैरह स्टार्ट हो जाए इतने, जिदा तो प्रसाद वगैरह भी लै सकते हो। तो फिलहाल आप जा रहे हैं कि प्रसाद लैन ली। लो जी फिलहाल मत्था टेक लिया, तो तुम देख सकते हो हवा कितनी ज़्यादा चल रही है। तो वैसे भी आज मौसम सवेर की बारिश पे ही मौसम बहुत ज़्यादा ठंडा है, तो हवा की तुम विंड ब्लास्ट भी आ रहा होना है। तो आसे पास देखो कितना बढ़िया मौसम है। तो फिश देखो तुम कितनी सारी फिशिज है बिच, तो इन्हों वैसे आटा उटा पाना माना है। तो बाकी तुम देख सकते हो बहुत बढ़िया व्यू है सारा। तो वैसे भी अज आप मत्था टेकने सोचा से आप जा रहे हैं, तो ये मंदिर देख सकते हो कि उच्चा है। तो चलो फिर हम अंदर नू चलते हैं, तो तुम अंदर भी दिखाने हैं सारे किस किस तरह मूर्तियां बनिया हुई हैं। फिलहाल आप मत्था टेक लिया, तो आप इधर वाले साइड मंदिर में घूम रहे हैं। भी बहुत सोहना मंदिर बनाया हुआ काली माता का। मम्मी ते आंटी होने इत्थे बह गए हैं, तो परी खा रही है फिलहाल प्रसाद। फिलहाल आप आ गए हैं बाहर मंदिर तो, हवा काफ़ी सोहनी चल रही है क्योंकि सवेर की बारिश पई है। तो हम फिलहाल आप जा रहे हैं सामने गुफा, जो कि सेम मतलब
ਜਿੱਦਾਂ ਵੈਸ਼ਨੋ ਮਾਤਾ ਦੇ ਗੁਫਾ ਉਸ ਟਾਈਪ ਬਣਾਈ ਹੋਈ ਹੈ ਅਤੇ ਉੱਥੇ ਬਹੁਤ ਵਧੀਆ ਮੂਰਤੀਆਂ ਬਣਾਈਆਂ ਹੋਈਆਂ ਅਤੇ ਬੈਕਗਰਾਊਂਡ ਵੀ ਵਧੀਆ ਅਤੇ ਹੁਣ ਉੱਥੇ ਚੱਲਦੇ ਆਪਾਂ ਅਤੇ ਪਿੱਛੇ ਭਰੀ ਹੁਣੇ ਉੱਥੇ ਖੜੋ ਗਏ ਹੈ ਇਹ ਵਾਲੀ ਗੁਫਾ ਦੀ ਮੈਂ ਗੱਲ ਕਰ ਰਿਹਾ ਸੀਗਾ ਅਤੇ ਹੁਣ ਇਹਦੇ ਲਈ ਸਾਨੂੰ ਪਹਿਲਾਂ ਇਹ ਐਂਗਲਾਂ ਦੇ ਨਾਲ ਨਾਲ ਉੱਧਰ ਜਾਣਾ ਪਊਗਾ ਫਿਰ ਐਂਗਲਾਂ ਦੇ ਨਾਲ ਨਾਲ ਇੱਧਰ ਨੂੰ ਅੰਦਰ ਨੂੰ ਆਉਣ ਦਾ ਰਸਤਾ ਲਓ ਜੀ ਹੁਣ ਚੱਲਦੇ ਹਾਂ ਗੁਫਾ ਦੇ ਅੰਦਰ ਅਤੇ ਪਰੀ ਦਾ ਵੀ ਪਹਿਲਾ ਐਕਸਪੀਰੀਅੰਸ ਹੈ ਪਰੀ ਪਹਿਲਾਂ ਆਈ ਨਹੀਂ ਹੈ ਇੱਥੇ ਅਤੇ ਇਹਨੂੰ ਵੀ ਡਰ ਲੱਗ ਰਿਹਾ ਕਹਿੰਦੀ ਕਿ ਗੁਫਾ ਦੇ ਅੰਦਰ ਪਤਾ ਨਹੀਂ ਕੀ ਆਉਣਾ ਹੈ ਬਟ ਚੱਲਦੇ ਹਾਂ ਅੰਦਰ ਪਹਿਲਾਂ ਤਾਂ ਅੰਦਰ ਪਾਣੀ ਵੀ ਹੁੰਦਾ ਸੀਗਾ ਹੁਣ ਅੰਦਰ ਜਾ ਕੇ ਵੈਸੇ ਤਾਂ ਹਨੇਰਾ ਹੋਣਾ ਕੀ ਪਤਾ ਤੁਹਾਨੂੰ ਕਿੰਨਾ ਕੁ ਦਿਖਾ ਪਾਉਣਾ ਮੈਂ ਬਟ ਦੇਖਦੇ ਹਾਂ ਅੰਦਰ ਜਾ ਕੇ ਹੁਣ ਵੀ ਹੁਣ ਗੁਫਾ ਦੇ ਅੰਦਰ ਐਂਟਰੀ ਕਰ ਲਈ ਆਪਾਂ ਅਤੇ ਹੁਣ ਆਪਾਂ ਅੰਦਰ ਨੂੰ ਜਾ ਰਹੇ ਹਾਂ ਅੰਦਰ ਵੈਸੇ ਲਾਈਟਿੰਗ ਵਗੈਰਾ ਲੱਗੀ ਪਈ ਹੈ ਵਾਲੀ ਸਾਈਡ ਬਣੀ ਜੀ ਹੁਣ ਅਮਰਨਾਥ ਜਿੱਦਾਂ ਨਾ ਸੇਮ ਉੱਦਾਂ ਦੀ ਗੁਫਾ ਹੁਣ ਉਹ ਵਾਲੀ ਗੁਫਾ 'ਤੇ ਆਪਾਂ ਜਾ ਰਹੇ ਹਾਂ ਵੈਸੇ ਅੰਦਰ ਕੈਮਰਾ ਅਲਾਊਡ ਨਹੀਂ ਸੀਗਾ ਅਤੇ ਫਿਰ ਵੀ ਮੈਂ ਛੋਟੀ ਜਿਹੀ ਕਲਿੱਪ ਲਈ ਹੈ ਸੇਮ ਟੂ ਸੇਮ ਜਿੱਦਾਂ ਅਮਰਨਾਥ ਮਤਲਬ ਆਪਾਂ ਜਾਂਦੇ ਹਾਂ ਨਾ ਸੇਮ ਉਸ ਤਰ੍ਹਾਂ ਦਾ ਹੀ ਵਿਊ ਕ੍ਰੀਏਟ ਕੀਤਾ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਟਾਈਗਰ ਬਣਾਏ ਹੋਏ ਆ ਅਤੇ ਉੱਪਰ ਜੋ ਜਿੱਦਾਂ ਬਰਫ਼ ਨਾਲ ਸ਼ਿਵਲਿੰਗ ਬਣਦਾ ਨਾ ਮਤਲਬ ਬਰਫ਼ ਹਾਰਡ ਹੋ ਕੇ ਸੇਮ ਉੱਥੇ ਦਾ ਹੀ ਬਣਾਇਆ ਹੋਇਆ ਐਂਟਰੀ ਲੈ ਲਈ ਹੈ ਮੇਰੇ ਖਿਆਲ ਐਗਜ਼ਿਟ ਵਾਲੀ ਹੈ ਇਹ ਅਮਰਨਾਥ ਵਾਲੀ ਗੁਫਾ ਤੋਂ ਮਤਲਬ ਨਾਲ ਹੀ ਥੱਲੇ ਇਹ ਅੰਦਰ ਸੱਚ ਹਾਂ ਇਹਦੇ ਅੰਦਰ ਵੀ ਇੱਕ ਬਹੁਤ ਵਧੀਆ 3D ਜਿਹਾ ਬਣਾਇਆ ਹੋਇਆ ਤੁਸੀਂ ਦੇਖ ਸਕਦੇ ਹੋ ਲੰਗਰ ਵਾਲ ਪੁੱਜ ਗਏ ਪਰੀ ਲੱਗੀ ਭੁੱਖ ਅਤੇ ਹੁਣ ਚਲਦੇ ਹਾਂ ਅੰਦਰ ਦੇਖਦੇ ਹਾਂ ਕੀ ਸਾਨੂੰ ਲੰਗਰ ਵਿੱਚ ਮਿਲਦਾ ਹੈ ਖੁੱਲ੍ਹੇ ਦਾ ਆ ਕਾਫੀ ਜਗ੍ਹਾ ਆ ਕਮ ਸੇ ਕਮ ਮੇਰੇ ਘਰ 300 ਬੰਦਾ ਤਾਂ ਆਰਾਮ ਨਾਲ ਰੋਟੀ ਖਾ ਸਕਦਾ ਥਾਲੀਆਂ ਲੈ ਲਾ ਪਰੀ ਖਾਣਾ ਵਗੈਰਾ ਤਾਂ ਆਪਾਂ ਲੰਗਰ ਵਗੈਰਾ ਤਾਂ ਖਾਏ ਹੀ ਸੀਗੇ ਅਤੇ ਹੁਣ ਆਪਣੇ ਆਪਣੇ ਬਰਤਨ ਧੋ ਰਹੇ ਆ ਅਤੇ ਹੁਣ ਆਪਾਂ ਦੇਖਦੇ ਹਾਂ ਮਾਰਕੀਟ ਵਗੈਰਾ ਐਕਸਪਲੋਰ ਕਰਕੇ ਆਉਂਦੇ ਹਾਂ ਇੱਧਰ ਦੀ ਅੱਜ ਸੰਡੇ ਆ ਸੰਡੇ ਨੂੰ ਸੇਲ ਵਗੈਰਾ ਵੀ ਲੱਗੀ ਹੁੰਦੀ ਅਤੇ ਤੁਹਾਨੂੰ ਪਤਾ ਜਨਾਨੀਆਂ ਸੇਲ ਵਗੈਰਾ ਕਿੱਥੇ ਰਹਿੰਦੀ ਆ ਅਤੇ ਹੁਣ ਆਪਾਂ ਜੋਤੀ ਚੌਂਕ ਚੱਲਦੇ ਆ ਅਤੇ ਉੱਥੇ ਦੇਖ ਕੇ ਆਉਂਦੇ ਸਾਰਾ ਮਾਹੌਲ ਫਿਲਹਾਲ ਆਪਾਂ ਪਾਰਕ ਵਿੱਚ ਆ ਗਏ ਹਾਂ ਅਤੇ ਪਰੀ ਕਹਿੰਦੀ ਸੀ ਪਾਰਕ ਦੇਖਣਾ ਅਤੇ ਕਾਹੀ ਰਹਿ ਗਈ ਸੀਗੀ ਦੇਖਣ ਵਾਲੀ ਅਤੇ ਫਿਲਹਾਲ ਆਏ ਹਾਂ ਤਾਂ ਦੇਖ ਰਹੇ ਹਾਂ ਐਕਸਪਲੋਰ ਕਰ ਰਹੇ ਹਾਂ ਬਹੁਤ ਸੋਹਣੀਆਂ ਮੂਰਤੀਆਂ ਬਣਾਈਆਂ ਹੋਈਆਂ ਨੇ ਬਾਹਰ ਵਾਲੀ ਸਾਈਡ ਆ ਗਿਆ ਅਤੇ ਹੁਣ ਆਪਾਂ ਸ਼ੂਜ਼ ਵਗੈਰਾ ਪਾਉਂਦੇ ਹਾਂ ਅਤੇ ਫਿਰ ਉਸ ਤੋਂ ਬਾਅਦ ਆਪਾਂ ਨਿਕਲਦੇ ਹਾਂ ਸਾਹਮਣੇ ਗੱਡੀ ਪਾਰਕਿੰਗ 'ਤੇ ਲਾਈ ਦੀ ਪਾਰਕਿੰਗ ਮੇਰੇ ਖਿਆਲ 'ਚ ਜੋ 2-wheeler ਆ ਉਹਦੀ ਪੇਡ ਹੈ ਅਤੇ ਜੋ ਕਾਰਸ ਵਗੈਰਾ ਦੀ ਤਾਂ ਹੈ ਨਹੀਂ ਆ ਅਜੇ ਤੱਕ ਪਰਸੀ ਵਗੈਰਾ ਤਾਂ ਕਟੋਈ ਨਹੀਂ ਹੈ ਅਤੇ ਹੁਣ ਚੱਲਦੇ ਹਾਂ ਬਾਹਰ ਅਤੇ ਜਿਹੜੀ ਮਾਰਕੀਟ ਜਾਣਾ ਫਿਰ ਉਹ ਮਾਰਕੀਟ ਦੇਖਦੇ ਹਾਂ ਜਲੰਧਰ ਦੀ ਮਾਰਕੀਟ ਘੁੰਮ ਰਹੇ ਹਾਂ ਅਤੇ ਕੁਛ ਸ਼ੋਪਿੰਗ ਵਗੈਰਾ ਕਰਦੇ ਕੁਛ ਸੂਟ ਸਿਲੈਕਟ ਕਰ ਰਹੇ ਹਾਂ ਸ਼ੋਪਿੰਗ ਵਗੈਰਾ ਆਪਾਂ ਕਰ ਰਹੇ ਹਾਂ ਅਤੇ ਹੁਣ ਮੰਮੀ ਹੁਣੇ ਪਰੀ ਹੁਣੇ ਪੀ ਲੈ ਗਿਆ ਜੂਸ ਪਿਆਸ ਲੱਗ ਰਹੀ ਸੀਗੀ ਅਤੇ ਹੁਣ ਜੂਸ ਪੀਂਦੇ ਹਾਂ ਅਤੇ ਉਸ ਤੋਂ ਬਾਅਦ ਆਪਣੀ ਪਾਰਕਿੰਗ 'ਤੇ ਚੱਲਦੇ ਜਿੱਧਰ ਆਪਾਂ ਕਾਰ ਪਾਰਕ ਕੀਤੀ ਸੀ ਫਾਈਨਲੀ ਆਪਾਂ ਖਾ ਪੀ ਲਿਆ ਆ ਥੋੜ੍ਹੀ ਦੇਰ ਲਈ ਰੁਕੇ ਸੀਗੇ
तो हूँ चले आप घर नो। बाकी सारा आज का दिन निकल गया तो बहुत वधिया रहा दिन, तो चलो ठीक है हम मिलते घर। दिन बड़ा इंजॉय वाला दिन सीगा, काफ़ी दिन बाद मैं ब्लॉग भी किया, तो आई होप तुम ब्लॉग वधिया लगेगा।